ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੀ ਹਾਂ। ਤੁਸੀਂ ਦੇਖ ਰਹੇ ਹੋ ਵਰਲਡ ਪੰਜਾਬੀ ਨਿਊਜ਼ ਤੇ ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਆ ਕੁਝ ਖਾਸ ਸੁਰਖੀਆਂ ਤੇ। ਤਾਲਿਬਾਨ ਨੇ ਪਾਕਿਸਤਾਨ ਨੂੰ ਦਿੱਤੀ ਸਿੱਧੀ ਧਮਕੀ। 1971 ਜੰਗ ਦੀ ਭਾਰਤ ਤੋਂ ਹਾਰ ਦੀ ਦਵਾਈ ਯਾਦ। ਪਾਕਿਸਤਾਨੀ ਫੌਜ ਨੂੰ ਹਾਰ ਤੋਂ ਬਚਣ ਦੇ ਲਈ ਅਫਗਾਨਿਸਤਾਨ ਤੋਂ ਰਹਿਣਾ ਚਾਹੀਦਾ ਦੂਰ। ਸਕਾਟਲੈਂਡ ਹੋਟਲ ਦੇ ਵਿੱਚ ਲੱਗੀ ਭਿਆਨਕ ਅੱਗ ਦੇ ਵਿੱਚ ਝੁਲਸੇ 3 ਲੋਕਾਂ ਦੀ ਹੋਈ ਮੌਤ। 9 ਫਾਇਰ ਟਰੱਕਾਂ ਨੇ ਮੁਸ਼ਕਿਲ ਦੇ ਨਾਲ ਪਾਇਆ ਅੱਗ ਉੱਤੇ ਕਾਬੂ। ਬਰਡ ਫਲੂ ਦਾ ਵਧਿਆ ਕਹਿਰ। H5N1 ਵਾਇਰਸ ਦੇ ਨਾਲ ਸੰਕਰਮਿਤ ਹੋ ਰਹੀਆਂ ਮੁਰਗੀਆਂ। ਡੈਨਮਾਰਕ ਵਿੱਚ ਮਾਰੀਆਂ ਜਾਣਗੀਆਂ 50,000 ਮੁਰਗੀਆਂ। ਪਾਕਿਸਤਾਨੀ ਅਤੇ ਅਫਗਾਨਿਸਤਾਨ ਵਿਚਾਲੇ ਤਣਾਅ ਹੁਣ ਵੱਧਦਾ ਹੀ ਜਾ ਰਿਹਾ ਹੈ। ਤਾਲਿਬਾਨ ਨੇ ਨਾ ਸਿਰਫ ਪਾਕਿਸਤਾਨੀ ਫੌਜ ਦਾ ਮਜ਼ਾਕ ਉਡਾਇਆ, ਸਗੋਂ ਦਹਾਕਿਆਂ ਪੁਰਾਣੇ ਜ਼ਖਮਾਂ ਨੂੰ ਵੀ ਖੋਲਚ ਦਿੱਤਾ ਹੈ। ਕਤਲ ਦੇ ਵਿੱਚ ਤਾਲਿਬਾਨ ਦੇ ਇੱਕ ਸਿਖਰਲੇ ਨੇਤਾ ਅਹਿਮਦ ਯਾਸਰ ਨੇ ਪਾਕਿਸਤਾਨ ਨੂੰ 1971 ਦੀ ਜੰਗ ਦੀ ਯਾਦ ਦਿਵਾਉਂਦੇ ਹੋਏ ਚੇਤਾਵਨੀ ਦਿੱਤੀ ਹੈ ਕਿ ਜੇ ਪਾਕਿਸਤਾਨ ਅਫਗਾਨਿਸਤਾਨ ਉੱਤੇ ਹਮਲਾ ਕਰਦਾ ਹੈ ਤਾਂ 1971 ਦੀ ਜੰਗ ਨੂੰ ਦੁਹਰਾਇਆ ਜਾਵੇਗਾ। ਉਹਨੇ ਕਿਹਾ ਕਿ ਪਾਕਿਸਤਾਨੀ ਫੌਜ ਨੂੰ ਇੱਕ ਹੋਰ ਜੰਗ ਹਾਰਨ ਤੋਂ ਬਚਣ ਦੇ ਲਈ ਅਫਗਾਨਿਸਤਾਨ ਤੋਂ ਦੂਰ ਰਹਿਣਾ ਚਾਹੀਦਾ ਹੈ। ਸਕਾਟਲੈਂਡ ਦੇ ਵਿੱਚ ਕਸਬੇ ਪਰਥ ਦੇ ਨਿਊ ਕਾਉਂਟੀ ਹੋਟਲ ਦੇ ਵਿੱਚ ਅੱਗ ਲੱਗਣ ਕਾਰਨ 3 ਲੋਕਾਂ ਦੀ ਮੌਤ ਹੋਣ ਦੀ ਦਰਦਨਾਕ ਘਟਨਾ ਵਾਪਰੀ ਹੈ। ਹੋਟਲ ਦੇ ਵਿੱਚ ਅੱਗ ਨੂੰ ਕਾਬੂ ਕਰਨ ਦੇ ਲਈ 21 ਐਂਬੂਲੈਂਸ ਅਮਲੇ ਅਤੇ 9 ਫਾਇਰ ਟਰੱਕਾਂ ਸਮੇਤ ਐਮਰਜੈਂਸੀ ਸੇਵਾਵਾਂ ਨੂੰ ਕਾਉਂਟੀ ਪਲੇਸ ਤੇ ਨਿਊ ਕਾਉਂਟੀ ਹੋਟਲ ਦੇ ਵਿੱਚ ਬੁਲਾਇਆ ਗਿਆ ਸੀ। ਸੁਰੱਖਿਆ ਦੇ ਮੱਦੇਨਜ਼ਰ ਹੋਟਲ ਦੇ ਮਹਿਮਾਨਾਂ ਅਤੇ ਗੁਆਂਢੀ ਫਲੈਟਾਂ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢ ਲਿਆ ਗਿਆ ਸੀ। ਜਾਣਕਾਰੀ ਅਨੁਸਾਰ ਕਰੀਬ 6:30 ਵਜੇ ਅੱਗ ਬੁਝਾਈ ਗਈ ਤੇ ਬਾਅਦ ਦੇ ਵਿੱਚ ਕੀਤੀ ਗਈ ਤਲਾਸ਼ੀ ਦੇ ਦੌਰਾਨ ਲਾਸ਼ਾਂ ਨੂੰ ਲੱਭਿਆ ਗਿਆ ਤੇ ਦਿਨ ਦੌਰਾਨ ਵੱਡੀ ਗਿਣਤੀ ਦੇ ਵਿੱਚ ਪੁਲਿਸ ਅਤੇ ਫਾਇਰ ਫਾਈਬਰ ਘਟਨਾ ਦੇ ਸਥਾਨ ਉੱਤੇ ਪਹੁੰਚੇ ਰਹੇ। ਪੱਛਮੀ ਡੈਨਮਾਰਕ ਵਿਖੇ ਇੱਕ ਫਾਰਮ ਦੇ ਵਿੱਚ ਬਰਡ ਫਲੂ ਦੇ ਤਾਜ਼ਾ ਪ੍ਰਕੋਪ ਤੋਂ ਬਾਅਦ 50,000 ਮੁਰਗੀਆਂ ਨੂੰ ਮਾਰਿਆ ਜਾਵੇਗਾ। ਦੇਸ਼ ਦੇ ਖੁਰਾਕ, ਖੇਤੀਬਾੜੀ ਅਤੇ ਮੱਛੀ ਪਾਲਣ ਮੰਤਰਾਲੇ ਨੇ ਇੱਕ ਬਿਆਨ ਵਿੱਚ ਇਹ ਜਾਣਕਾਰੀ ਦਿੱਤੀ ਹੈ। ਇਹ ਝੁੰਡ ਘਾਤਕ ਅਤੇ ਬਹੁਤ ਜ਼ਿਆਦਾ ਛੂਤਕਾਰੀ H5N1 ਬਰਡ ਫਲੂ ਵਾਇਰਸ ਨਾਲ ਸੰਕਰਮਿਤ ਹੈ। ਡੈਨਿਸ਼ ਵੈਟਰਨਰੀ ਐਂਡ ਫੂਡ ਐਡਮਿਨਿਸਟ੍ਰੇਸ਼ਨ ਦੇ ਸੈਕਸ਼ਨ ਦੇ ਮੁਖੀ ਲੋਟੇ ਬ੍ਰੇਕ ਨੇ ਕਿਹਾ ਕਿ ਪੰਛੀਆਂ ਦੇ ਦੁੱਖਾਂ ਨੂੰ ਦੂਰ ਕਰਨ ਅਤੇ ਲਾਗ ਦੇ ਫੈਲਣ ਨੂੰ ਰੋਕਣ ਦੇ ਲਈ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ 50,000 ਮੁਰਗੀਆਂ ਦੇ ਝੁੰਡ ਨੂੰ ਮਾਰ ਦੇਵਾਂਗੇ। ਕੈਨੇਡਾ ਨੇ ਤੇਜ਼ੀ ਦੇ ਨਾਲ ਵੱਧ ਰਹੇ ਕੋਵਿਡ-19 ਦੇ ਮਾਮਲਿਆਂ ਦੇ ਵਿਚਕਾਰ ਚੀਨ ਤੋਂ ਆਉਣ ਵਾਲੇ ਯਾਤਰੀਆਂ ਦੇ ਲਈ ਲਾਜ਼ਮੀ ਕੋਵਿਡ ਟੈਸਟਿੰਗ ਦਾ ਐਲਾਨ ਕੀਤਾ ਹੈ। ਚੀਨ, ਹਾਂਗਕਾਂਗ ਤੋਂ ਆਉਣ ਵਾਲੇ ਯਾਤਰੀਆਂ ਨੂੰ ਕੈਨੇਡਾ ਦੇ ਲਈ ਫਲਾਈਟ ਦੇ ਵਿੱਚ ਸਵਾਰ ਹੋਣ ਤੋਂ ਪਹਿਲਾਂ 2 ਦਿਨ ਤੋਂ ਵੱਧ ਪੁਰਾਣੀ ਕੋਵਿਡ ਟੈਸਟ ਰਿਪੋਰਟ ਪੇਸ਼ ਕਰਨੀ ਲਾਜ਼ਮੀ ਹੋਵੇਗੀ। ਯਾਤਰੀਆਂ ਨੂੰ ਇਸ ਰਿਪੋਰਟ ਤੋਂ ਬਾਅਦ ਹੀ ਜਹਾਜ਼ ਉੱਤੇ ਚੜ੍ਹਨ ਦੀ ਇਜਾਜ਼ਤ ਦਿੱਤੀ ਜਾਵੇਗੀ ਕਿ ਉਹ ਕੋਰੋਨਾ ਵਾਇਰਸ ਦੇ ਨਾਲ ਸੰਕਰਮਿਤ ਨਹੀਂ ਹਨ। ਪਰ ਮਾਹਿਰਾਂ ਅਨੁਸਾਰ ਚੀਨ ਖਿਲਾਫ ਲਿਆ ਗਿਆ ਇਹ ਫੈਸਲਾ ਗਲਤ ਹੈ। ਯੂਨੀਵਰਸਿਟੀ ਆਫ ਟੋਰਾਂਟੋ ਦੇ ਅਸਿਸਟੈਂਟ ਪ੍ਰੋਫੈਸਰ ਕੈਰੀ ਬੋਮੈਨ ਨੇ ਆਖਿਆ ਕਿ ਇਹ ਕਦਮ ਵਿਗਿਆਨ ਦੇ ਆਧਾਰ ਉੱਤੇ ਨਹੀਂ ਚੁੱਕਿਆ ਜਾ ਰਿਹਾ, ਸਗੋਂ ਇਹ ਸਿਆਸੀ ਚਾਲ ਹੈ। I think it's a prudent step. It's the right step to protect Canadians, protect travellers, and to ensure we're safe. There's a lot of unknowns about the circumstance right now and what's happening with the pandemic in the People's Republic of China. Not only do we have an unprecedented level of infection occurring in China right now, which is a real tragedy, but we also have them approving to have a drug that causes a high rate of mutation in the virus. We do have some significant information. A lot of what they're dealing with China are subvariants of what we know as the Omicron variant of concern. So we do have some information. Obviously, we would like to see more. Is to somehow reduce the risk of importing COVID into Canada and altering Canada's trajectory in terms of COVID. A policy like this isn't really going to do much. Emergence of any variants of concern from China into Canada, these very focused direct travel measures don't really prevent that. We've seen that before, right? We had very focused travel policy directed at the United Kingdom, for example, yet we still had a significant alpha variant wave. We had similar travel policy focused on India. And if you want to protect Canadians, the smart thing to do is to really ensure that we have the tools for success here at home. So that's really ensuring people, especially those who are at greatest risk for severe COVID, to have COVID-19 boosters.
that, in the absence of mandates, really lowering barriers and encouraging people to put on masks in indoor settings where we know the vast majority of COVID is transmitted. That's improving ventilation in indoor settings. ਕੈਨੇਡਾ ਵਾਸੀਆਂ ਦੇ ਵੱਲੋਂ ਡਾਊਨਟਾਊਨ ਟੋਰਾਂਟੋ ਦੇ ਵਿਖੇ ਨਵਾਂ ਸਾਲ ਮਨਾਇਆ ਗਿਆ। ਪਾਰਟੀਆਂ, ਆਤਿਸ਼ਬਾਜ਼ੀ ਅਤੇ ਕੁਝ ਥਾਵਾਂ ਦੇ ਉੱਤੇ ਬਹੁਤ ਜ਼ਿਆਦਾ ਮੀਂਹ ਦੇ ਨਾਲ ਨਵੇਂ ਸਾਲ ਦੀ ਸ਼ੁਰੂਆਤ ਹੋਈ। ਡਾਊਨਟਾਊਨ ਟੋਰਾਂਟੋ ਦੇ ਵਾਟਰ ਫਰੰਟ ਦੇ ਨਾਲ ਆਤਿਸ਼ਬਾਜ਼ੀ ਨਾਲ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਗਈ ਤੇ ਇਸ ਮੌਕੇ ਟੋਰਾਂਟੋ ਦੇ ਮੇਅਰ ਜੌਨ ਟੋਰੀ ਵੀ ਮੌਜੂਦ ਹੋਏ ਅਤੇ ਉਹਨਾਂ ਨਵੇਂ ਸਾਲ ਨੂੰ ਸੰਬੋਧਨ ਕਰਦਿਆਂ ਟੋਰਾਂਟੋ ਵਾਸੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਅਤੇ ਕਿਹਾ ਕਿ ਆਤਿਸ਼ਬਾਜ਼ੀ ਆਉਣ ਵਾਲੇ ਸਾਲ ਦੇ ਲਈ ਉਮੀਦ ਨੂੰ ਦਰਸਾਉਂਦੀ ਹੈ ਅਤੇ ਮਜ਼ਬੂਤ ਟੂਗੇਦਰ ਪ੍ਰੋਗਰਾਮ ਦਾ ਹਿੱਸਾ ਬਣਾਉਂਦੀ ਹੈ। But I'm so happy to be here with you to ring in this new year with all of you. We have been, as Raul has said, as Chief Laforme said, we've been through a great deal as a city in recent years. And as we look forward to a new year, I hope the Torontonians will join me in feeling good about things, having faith that our brightest days are ahead of us. The new year represents new beginnings, an opportunity for us to recover from the pandemic that shook everybody so much, but we're far from broken. We are resilient, we are tough, we are generous, we support each other, and all of that was on full display during our fight against COVID-19. I'm sure you've heard the saying that the comeback is stronger than the setback. And I believe, and I hope you do too, that this city is going to come back stronger than ever. And we're all working together around the clock to make sure that we see that through. And part of that is supporting each other, making sure that we take those who've been struggling, take those who were hit harder by the pandemic, and work with them to recover and to restore and to rebuild, and make this the place that has been for so long a magnet for people from all over the world to come and live. We're so lucky to live in a city where we treat one another always with kindness and with love and with respect, and where people want to come here from all over the world. So there's a million reasons. In fact, there are millions of reasons to love this city. And 2023, I think all of those reasons are going to shine brighter than ever. There's nothing like a new year to energize us and to spark our enthusiasm. Looking back on 2022, I want to say thank you to Torontonians, all of you here tonight at Harbourfront, but all who are watching at home, for looking out for one another, for being kind, for showing each other respect. And in 2023, let's continue to celebrate our differences. Let's continue to learn from one another and move forward to build a brighter future for generations to come. And I will just say to anybody here at the waterfront or at home, may 2023 bring you happiness and prosperity, and may you continue with your loved ones to support each other in this great city. It's so important that we move away from, push back against the division that we see going on in the rest of the world. That's not who we are. That's not who we're going to be in 2023. Do you guys all out there, the crowd here in person and watching at home, know Raul's appeared opposite Jessica Chastain. He's got a band you heard about at the beginning. This is a guy who we can be really proud of. And I'm so happy he's here welcoming the new year and ushering out the old year. 2019 ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਮਾਰੇ ਗਏ ਟੈਕਸੀ ਡਰਾਈਵਰ ਸਨੇਹਪਾਲ ਸਿੰਘ ਰੰਧਾਵਾ ਨੂੰ ਇਨਸਾਫ ਦਿਵਾਉਣ ਦੇ ਲਈ ਉਸਦੇ ਪਰਿਵਾਰਕ ਮੈਂਬਰਾਂ ਅਤੇ ਦੋਸਤਾਂ ਮਿੱਤਰਾਂ ਦੇ ਵੱਲੋਂ ਬੀਤੇ ਦਿਨੀ ਵੈਨਕੂਵਰ ਦੇ ਵਿੱਚ ਇੱਕ ਕੈਂਡਲ ਲਾਈਟ ਵਿਜ਼ਲ ਦਾ ਆਯੋਜਨ ਕੀਤਾ ਗਿਆ। ਉਸਦੇ ਪਿਤਾ ਨੂੰ ਕੈਨੇਡਾ ਸਰਕਾਰ ਤੋਂ ਨਾਰਾਜ਼ਗੀ ਹੈ ਕਿ ਕਿਉਂਕਿ ਕੈਨੇਡਾ ਸਰਕਾਰ ਉਸਦੇ ਪੁੱਤ ਨੂੰ ਇਨਸਾਫ ਦਿਵਾਉਣ ਦੇ ਵਿੱਚ ਅਸਫਲ ਹੋ ਰਹੀ ਹੈ ਤੇ ਪਰਿਵਾਰ ਨੂੰ ਕੇਸ ਬਾਰੇ ਪੂਰੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਪੰਜਾਬ ਦੇ ਵਿੱਚ ਮੇਰਾ ਜ਼ਿਲ੍ਹਾ ਸੰਗਰੂਰ ਹੈ। ਸ਼ਹੀਦ ਊਧਮ ਸਿੰਘ ਦੀ ਧਰਤੀ ਤੋਂ ਮੈਂ ਇੱਕ ਮਿਸ਼ਨ ਲੈ ਕੇ ਆਇਆ। ਮੈਂ ਆਪਦੇ ਬੇਟੇ ਦੀ ਮਿੱਟੀ ਨਾਲ ਚੁੱਕੀ ਫਿਰਦਾ। ਮੈਂ ਵਾਪਸ ਉਦੋਂ ਹੀ ਜਾਵਾਂਗਾ ਜਦੋਂ ਮੈਨੂੰ ਇਨਸਾਫ ਮਿਲੇ। 29 ਦਸੰਬਰ 2019 ਨੂੰ ਜੋ ਮੇਰੇ ਇਨੋਸੈਂਟ ਬੇਟੇ ਸਨੇਹਪਾਲ ਨਾਲ ਵਾਪਰਿਆ, ਉਹਦੇ ਬਾਰੇ ਇੱਥੋਂ ਦੀ ਕੈਨੇਡੀਅਨ ਸਰਕਾਰ ਅੱਜ ਤੱਕ ਕੁਝ ਵੀ ਨਹੀਂ ਕਰ ਰਹੀ। ਰਿਸ਼ਤੇਦਾਰ ਕੈਂਡਲ ਮਾਰਚ ਲਈ ਇਕੱਠੇ ਹੋਏ ਆ ਤਾਂ ਕਿ ਉਹ ਸਾਡੇ ਦੁੱਖ ਦਰਦ ਨੂੰ ਸਮਝਦੇ ਹੋਏ ਇਸ ਵੱਲ ਕੋਈ ਨਾ ਕੋਈ ਅਸਾਰੂ ਕਦਮ ਚੱਕਣ, ਜਿਹਦੇ ਨਾਲ ਮੇਰੇ ਬੇਟੇ ਸਨੇਹਪਾਲ ਨੂੰ ਇਨਸਾਫ ਮਿਲ ਸਕੇ। ਬੀਤੇ 3 ਸਾਲਾਂ ਦੇ ਇਹਨਾਂ ਦੇ ਰਵੱਈਏ ਤੋਂ ਮੈਨੂੰ ਨਹੀਂ ਲੱਗਦਾ ਵੀ ਇੱਥੇ ਇਨਸਾਫ ਨਾਂ ਦੀ ਕੋਈ ਚੀਜ਼ ਹੈ, ਜੀ ਤੋਂ ਦੁਖੀ ਹੋ ਕੇ ਮੈਨੂੰ ਵਾਰ-ਵਾਰ ਇਹ ਚੌਥਾ ਕੈਂਡਲ ਮਾਰਚ ਕਰਨਾ ਪੈ ਰਿਹਾ ਹੈ। And it's a really shameful act that it's been 3 years and we're still seeking for the justice for my elder cousin. And Canada Justice
giving no answer, no reply to us. ਇਹਨਾਂ ਦੀ ਜ਼ਿੰਮੇਵਾਰੀ ਹੈ ਵੀ ਉਹਨੂੰ ਇੱਥੇ ਲਿਆਉਣ, ਇੱਥੋਂ ਦੇ ਲਾਅ ਦੇ ਮੁਤਾਬਕ ਉਹ 'ਤੇ ਕੇਸ ਚਲਾਉਣ ਅਤੇ ਉਹਨੂੰ ਬਣਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਮੈਨੂੰ ਅਤੇ ਮੇਰੇ ਬੇਟੇ ਦੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ ਅਤੇ ਉਹਦੇ ਚਾਹੁਣ ਵਾਲਿਆਂ ਨੂੰ ਅਤੇ ਇਨਸਾਫ ਪਸੰਦ ਲੋਕਾਂ ਨੂੰ ਕੋਈ ਮਾੜੀ ਮੋਟੀ ਰਿਲੀਫ ਮਿਲ ਸਕੇ। ਇਹ ਤਾਂ ਦੱਸਿਆ ਜਾਏ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਉਹ ਆਇਰਿਸ਼ਮੈਨ ਕਿੱਥੇ ਆ, ਕਦੋਂ ਵਾਪਸ ਲਿਆਇਆ ਜਾਊਗਾ, ਉਹਦੀ ਰਿਪੋਰਟਸ ਉਹਦੇ ਡੈਡੀ ਹੋਣ, ਉਹਦੇ ਫਾਦਰ ਨੂੰ ਤਾਂ ਦੱਸੀ ਜਾਵੇ, ਉਹਦੀ ਫੈਮਿਲੀ ਨੂੰ ਐਟਲੀਸਟ ਰਿਪੋਰਟ ਦਿੱਤੀ ਜਾਵੇ ਕੀ ਹੋ ਰਿਹਾ। ਸਾਨੂੰ ਇਹ ਨਹੀਂ ਪਤਾ ਅਜੇ ਤੱਕ ਕਿ ਉਹ ਕੌਣ ਬੰਦਾ ਸੀ, ਕਿੱਥੋਂ ਇੱਥੋਂ ਕਿੰਨੇ ਕਿਹੜੀ ਪਾਰਟੀਜ਼ ਉਹਦੇ ਪਿੱਛੇ ਸੀਗੇ ਜਿਨ੍ਹਾਂ ਨੇ ਉਹਨੂੰ ਜਾਣ ਦਿੱਤਾ ਉੱਥੇ ਬੈਕ ਹੋਮ। ਜੇ ਬੈਕ ਹੋਮ ਹੈਗਾ, ਕਿਹੜਾ ਡਾਕਟਰ ਉਹਨੂੰ ਦੇਖ ਰਿਹਾ ਉੱਥੇ, ਜੇ ਆਊਗਾ ਕੀ ਪ੍ਰੋਸੀਜਰ ਤਾਂ ਸਾਨੂੰ ਘੱਟੋ ਘੱਟ ਦੱਸਿਆ ਜਾਵੇ। ਇਹ ਕੇਸ ਦੀ ਫਾਈਲ ਮਾਨਯੋਗ ਮੈਂਬਰ ਪਾਰਲੀਮੈਂਟ ਸਰਦਾਰ ਰਣਦੀਪ ਸਿੰਘ ਸਰਾਏ ਰਾਹੀਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੱਕ ਵੀ ਪਹੁੰਚ ਚੁੱਕੀ ਹੈ। ਉਹਨਾਂ ਦਾ ਮੈਨੂੰ ਰਿਪਲਾਈ ਆਇਆ ਹੈ ਵੀ ਅਸੀਂ ਇਨਸਾਫ ਕਰਾਂਗੇ, ਪਰ ਕਦੋਂ ਕਰਨਗੇ, ਕਿਵੇਂ ਕਰਨਗੇ, ਉਹਦੀ ਅਪਡੇਟ ਮੈਨੂੰ ਹਾਲੇ ਤੱਕ ਕੋਈ ਨਹੀਂ ਮਿਲੀ। ਤੇ ਬਹੁਤ ਫਰੈਂਡਲੀ ਸੀਗਾ, ਸਭ ਦੀ ਹੈਲਪ ਕਰਨ ਵਾਲਾ ਸੀਗਾ, ਇੱਕ ਫੋਨ ਕਾਲ 'ਤੇ ਅਵੇਲੇਬਲ ਸੀਗਾ ਉਹ। ਸੋ ਸਾਨੂੰ ਉਹਦਾ ਕਦੇ ਵੀ ਘਾਟਾ ਪੂਰਾ ਨਹੀਂ ਹੋਣਾ। ਸਾਡਾ ਉਹ ਇੱਕ ਦੋਸਤ ਨਹੀਂ ਸੀਗਾ, ਸਾਡਾ ਇੱਕ ਭਰਾ ਸੀ, ਇੱਕ ਫੈਮਿਲੀ ਰਿਲੇਸ਼ਨ ਸੀਗੇ ਸਾਡੇ। ਕੁਮਰਜੀਤ ਸਿੰਘ ਨੂੰ ਬੀਤੇ ਦਿਨੀ ਜਰਨਲਿਜ਼ਮ ਐਟ ਕ੍ਰੀਏਟਿਵ ਸਕੂਲ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਵਿਖੇ TMAC ਡਿਵਰਸਿਟੀ ਅਵਾਰਡ ਦੇ ਨਾਲ ਨਵਾਜਿਆ ਗਿਆ। ਕੁਮਰਜੀਤ ਸਿੰਘ ਅਨੁਸਾਰ ਉਸ ਵੱਲੋਂ ਸਮਾਜ ਦੇ ਵਿੱਚ ਵੱਧ ਰਹੇ ਭੇਦਭਾਵ ਦੇ ਖਿਲਾਫ ਆਵਾਜ਼ ਉਠਾਈ ਗਈ ਅਤੇ ਉਸ ਨੂੰ ਇਹ ਦੇਖ ਕੇ ਬਹੁਤ ਚੰਗਾ ਲੱਗਾ ਕਿ ਲੋਕਾਂ ਦੇ ਵੱਲੋਂ ਉਸ ਦੇ ਵਿਸ਼ੇ ਨੂੰ ਪਸੰਦ ਕੀਤਾ ਗਿਆ। ਕੁਮਰਜੀਤ ਸਿੰਘ ਨੂੰ ਇਹ ਅਵਾਰਡ ਹਾਸਲ ਕਰਨ ਦੇ ਲਈ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਉਸ ਦੇ ਮੁਤਾਬਕ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਅਵਾਰਡ ਨਾਲ ਨਿਵਾਜਿਆ ਜਾਣਾ ਉਸ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। ਇੱਕ ਅਵਾਰਡ ਹੁੰਦਾ ਹੈਗਾ ਜਿਹੜਾ ਜਰਨਲਿਜ਼ਮ ਸਕੂਲ ਦੇ ਵਿੱਚ ਹੀ ਹੈਗਾ ਇਕੱਲਾ, ਉਹਦਾ ਨਾਮ ਹੈਗਾ TMAC ਡਾਇਵਰਸਿਟੀ ਐਕੁਇਟੀ ਐਂਡ ਇਨਕਲੂਜਨ ਦਾ ਅਵਾਰਡ। ਇਹ ਅਵਾਰਡ ਉਹਨਾਂ ਨੂੰ ਦਿੱਤਾ ਜਾਂਦਾ ਜਿਨ੍ਹਾਂ ਨੇ ਰੇਸਿਜ਼ਮ ਬਾਰੇ ਔਰ ਜਿਹੜਾ ਡਾਇਵਰਸਿਟੀ ਬਾਰੇ ਗੱਲ ਕੀਤੀ ਹੋਏ। ਸੋ ਮੈਂ ਇੱਕ ਆਰਟੀਕਲ ਲਿਖਿਆ ਸੀ ਬਾਜ਼ ਨਿਊਜ਼ ਤੇ ਉਹ ਆਰਟੀਕਲ 'ਚ ਮੈਂ ਗੱਲ ਕੀਤਾ ਸੀ ਕਿ ਸਾਨੂੰ ਔਰ ਸਿੱਖ ਚਾਹੀਦੇ ਹੈਗੇ ਆ ਜਰਨਲਿਜ਼ਮ ਦੇ ਵਿੱਚ, ਬਟ ਇਕੱਲੇ ਸਿੱਖ ਨਹੀਂ, ਬਟ ਔਰ ਤਰ੍ਹਾਂ ਦੀ ਡਾਇਵਰਸਿਟੀ ਚਾਹੀਦੀ ਹੈ ਕਿ ਸਾਰੇ ਤਰ੍ਹਾਂ ਦੇ ਜਿਹੜੇ ਮਿਸ ਰਿਪਰੈਜ਼ੈਂਟਡ ਹੈਗੇ ਆ ਸਟੋਰੀਜ਼ ਉਹਨਾਂ ਨੂੰ ਰਿਪਰੈਜ਼ੈਂਟ ਕਰ ਸਕਣ। ਇਹਦਾ ਮੇਨ ਕਾਰਨ ਇਹ ਵੀ ਹੈਗਾ ਕਿ ਲੋਕੀ ਜ਼ਿਆਦਾ ਇੰਟਰਸਟ ਨਹੀਂ ਲੈਂਦੇ ਸਟੋਰੀ ਟੈਲਿੰਗ ਵੱਲ। ਜਿਹੜਾ ਸਾਡਾ ਸਾਊਥ ਏਸ਼ੀਅਨ ਜਿਹੜੇ ਸਾਡੇ ਪੰਜਾਬੀ ਪੇਰੈਂਟਸ ਲਾ ਲਓ, ਉਹ ਚਾਹੁੰਦੇ ਕਿ ਤੁਸੀਂ ਨਾ ਤਾਂ ਡਾਕਟਰ ਬਣੋ, ਨਾ ਇੰਜੀਨੀਅਰ ਬਣੋ, ਨਾ ਤਾਂ ਤੁਸੀਂ ਉਹ ਕੀ ਕਹਿੰਦੇ ਆ ਲਾਇਰ ਬਣੋ। ਉਹ ਤਿੰਨਾਂ ਤੋਂ ਇਲਾਵਾ ਸਟੀਰੀਓਟਾਈਪ ਰਹਿੰਦਾ ਹੀ ਹੈ ਕਿ ਯੂ ਡੋਂਟ ਕਿ ਔਰ ਕੁਝ ਨਹੀਂ ਕਰਨਾ ਇੱਥੇ, ਇਹਦੇ 'ਚ ਹੀ ਪੈਸੇ, ਇਹਦੇ 'ਚ ਹੀ ਸਾਰਾ ਕੁਝ ਹੈਗਾ ਤੇ ਇਸ ਤੋਂ ਅੱਛਾ ਕੋਈ ਫੀਲਡ ਨਹੀਂ ਹੈਗੀ ਹੈ। ਤਾਂ ਉਹਦੇ ਕਰਕੇ ਅੱਜ ਕੱਲ੍ਹ ਸਾਡੇ ਕੋਲ ਰਾਈਟਰ ਵੀ ਬੜੇ ਘੱਟ ਹੈਗੇ ਆ ਜਿਹੜੇ ਲਿਖਦੇ ਆ ਕੋਈ ਇਸ਼ੂ ਬਾਰੇ, ਔਰ ਈਵਨ ਲਾਈਕ ਬੁੱਕ ਜਿਹੜੇ ਲਿਖਦੇ ਆ ਹੈਗੇ ਆ ਜਿਹੜੇ ਪੰਜਾਬੀ 'ਚ ਲਿਖਦੇ ਉਹ ਗੱਲ ਅਲੱਗ ਹੈਗੀ ਹੈ। ਬਟ ਕਦੋਂ ਆਉਂਦੀ ਹੈ ਉੱਦਾਂ ਹੈਗੀ ਆ ਸਾਡੀ ਖੁਦ ਦੀ ਵੀ ਹੈਗੀ, ਜਿੱਦਾਂ ਆਪਾਂ ਪੰਜਾਬੀ ਨਿਊਜ਼ ਸੁਣਦੇ ਹਾਂ, ਜਿੱਦਾਂ ਓਮਨੀ ਹੋ ਗਈ, ਓਮਨੀ ਪੰਜਾਬੀ 'ਚ ਹੈਗੀ ਹੈ। NBA ਵੀ ਅੱਜ ਕੱਲ੍ਹ ਆ ਰਹੀ ਹੈ ਪੰਜਾਬੀ 'ਚ। ਹੁਣ ਹਾਕੀ ਨਾਈਟ ਹੁੰਦੀ ਸੀ ਪੰਜਾਬੀ 'ਚ, ਵੀ ਹੈਵ ਦੈਟ, ਪੰਜਾਬੀ ਹੈਗੀ ਹੈ ਸਾਡੇ ਕੋਲ। ਬਟ ਉਹ ਰਿਸਟ੍ਰਿਕਟ ਕਰ ਦਿੰਦਾ ਕਿ ਜਿਹੜੀ ਸਟੋਰੀ ਹੈ ਬਾਹਰ ਜਾਣ ਤੋਂ। ਦੇਖਿਆ ਸੀ ਮੈਨੂੰ ਬਹੁਤ ਜ਼ਿਆਦਾ ਅੱਛਾ ਰਿਸਪਾਂਸ ਮਿਲਿਆ ਸੀ ਕਮਿਊਨਿਟੀ ਤੋਂ। ਕੁਛ ਲੋਕੀ ਸੀਗੇ ਜਿਹੜੇ ਮੈਨੂੰ ਦੱਸ ਰਹੇ ਸੀ ਕਿ ਪਹਿਲੇ ਸੀਗੇ ਜਿਹੜੇ PR 'ਚ ਆਏ ਸੀ, ਪਬਲਿਕ ਰਿਲੇਸ਼ਨਸ 'ਚ, ਆਪਣੀ ਸਟੋਰੀ ਦੱਸ ਰਹੇ ਸੀ ਤੇ ਕਿੱਦਾਂ ਉਹ ਰਿਲੇਟ ਕਰ ਪਾ ਰਹੇ ਆ। ਤੇ ਐਟ ਦ ਸੇਮ ਟਾਈਮ ਜਿਹੜਾ ਰੇਸਿਜ਼ਮ ਹੈਗਾ ਉਹ ਤਾਂ ਸਾਰੇ ਫੇਸ ਕਰਦੇ ਆ ਐਟ ਸਮ ਪੁਆਇੰਟ। ਮੇਰਾ ਆਰਟੀਕਲ ਬਾਰੇ ਮੈਂ ਇੱਕ ਆ ਵੀ ਚੀਜ਼ ਲਿਖੀ ਸੀ ਕਿ ਕਦੋਂ ਮੈਂ ਜਿੱਦਾਂ ਕਿ ਮੈਂ ਗੋ ਟ੍ਰਾਂਜ਼ਿਟ ਯੂਨੀਅਨ ਤੇ ਉਤਰ ਰਿਹਾ ਸੀ ਇੱਕ ਵਾਰੀ, ਤੇ ਉੱਥੇ ਮੈਨੂੰ ਇੱਕ ਰੈਂਡਮ ਬੰਦਾ ਸੀਗਾ, ਉਹ ਆਇਆ ਸੀ ਮੇਰੇ ਸਾਹਮਣੇ, ਮੇਰੇ ਦੋਸਤ ਮੇਰੇ ਨਾਲ ਖੜੇ ਸੀਗੇ, ਤੇ ਉਹਨੇ ਮੈਨੂੰ ਸਾਮਾ ਬਿਨ ਲਾਦਨ ਕਿਹਾ ਆਊਟ ਆਫ ਨੋਵੇਅਰ, ਕਿਊਬੈਕ ਹੀ ਜਾ ਰਹੇ ਸੀ ਉਹ ਬੰਦੇ। ਸੋ ਉਹਨੂੰ ਐਡਰੈਸ ਕਰਨਾ, ਜਿਹੜੇ ਰੇਸਿਜ਼ਮ ਦੇ ਇਸ਼ੂਜ਼ ਹੈ ਉਹ ਅੱਜ ਕੱਲ੍ਹ ਵੱਧ ਰਿਹਾ। ਜਿੱਦਾਂ ਕਿ ਉਹ ਹੁਣ US 'ਚ ਵੀ ਹੋਇਆ ਸੀਗਾ ਕਿ ਕਿਸੇ ਨੂੰ ਅਰੈਸਟ ਕਰ ਲਿਆ ਸੀ ਕਿਰਪਾਨ ਦੇਖ ਕੇ ਔਨ ਕੈਂਪਸ। ਸੋ ਇਹੋ ਜਿਹੀ ਚੀਜ਼ਾਂ ਹੁੰਦੀਆਂ ਰਹਿੰਦੀਆਂ। ਬਟ ਜਿਹੜਾ ਮੇਰਾ ਆਰਟੀਕਲ ਸੀਗਾ, ਕਿਉਂਕਿ ਮੈਂ ਆਪਣਾ ਐਕਸਪੀਰੀਅੰਸ ਬੋਲਿਆ ਸੀਗਾ ਆਪਣੇ ਮਨੋਂ, ਤੇ ਮੈਂ ਇੱਕ ਆਪਣਾ ਡਾਇਵਰਸਿਟੀ ਸਰਵੇ ਪਾਇਆ ਸੀ, ਕਿਉਂਕਿ ਜੋ ਵੀ ਮੈਂ ਬੋਲਿਆ ਸੀ ਉਹਨੇ ਐਜ਼ ਅ ਫੈਕਟ ਵੀ ਮੈਂ ਪ੍ਰੂਵ ਕੀਤਾ ਸੀਗਾ
ਕੈਨੇਡੀਅਨ ਐਸੋਸੀਏਸ਼ਨ ਆਫ ਜਰਨਲਿਸਟ ਨੇ ਇੱਕ ਡਾਇਵਰਸਿਟੀ ਦਾ ਸਰਵੇ ਕੱਢਿਆ ਸੀ। ਉਹ ਕਹਿੰਦੇ ਹੈ ਕਿ 71 ਪਤਾ ਨਹੀਂ 75% ਨਿਊਜ਼ ਰੂਮ ਇਜ਼ ਰਨ ਬਾय ਵਾਈਟ ਮੈਨ। ਕੈਨੇਡਾ ਦਾ ਹੈਲਥ ਕੇਅਰ ਸਿਸਟਮ ਇਸ ਸਮੇਂ ਗੰਭੀਰ ਸੰਕਟ ਦੇ ਵਿੱਚੋਂ ਲੰਘ ਰਿਹਾ ਹੈ। ਬਿਮਾਰ ਬੱਚਿਆਂ ਦੇ ਨਾਲ ਹਸਪਤਾਲਾਂ ਦੇ ਐਮਰਜੈਂਸੀ ਰੂਮ ਵੀ ਭਰ ਚੁੱਕੇ ਨੇ ਅਤੇ ਇਸੇ ਦੌਰਾਨ ਹਸਪਤਾਲਾਂ ਨੂੰ ਸਟਾਫ ਦੀ ਘਾਟ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਐਮਰਜੈਂਸੀ ਰੂਮ ਦੇ ਵਿੱਚ ਕੰਮ ਕਰ ਰਹੇ ਡਾਕਟਰਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੱਕ ਸੇਵਾਵਾਂ ਨਿਭਾਉਣ ਵਾਲੇ ਡਾਕਟਰ ਅਤੇ ਨਰਸ ਵੀ ਥੱਕ ਚੁੱਕੇ ਨੇ। ਉਹਨਾਂ ਮੁਤਾਬਕ ਹਾਲਾਂਕਿ ਸਰਕਾਰ ਦੇ ਵੱਲੋਂ ਹੈਲਥ ਸੈਕਟਰ ਨੂੰ ਬਿਹਤਰ ਬਣਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਰ ਵਧੇਰੇ ਕਰਨ ਦੀ ਲੋੜ ਹੈ। ਡਾਕਟਰਾਂ ਦੇ ਵੱਲੋਂ ਇਨ੍ਹਾਂ ਛੁੱਟੀਆਂ ਦੌਰਾਨ ਬੱਚਿਆਂ ਨੂੰ ਤੰਦਰੁਸਤ ਰੱਖਣ ਅਤੇ ਬਿਮਾਰੀ ਤੋਂ ਬਚਣ ਦੇ ਸੁਝਾਅ ਵੀ ਦਿੱਤੇ ਜਾ ਰਹੇ ਨੇ। ਪਿਛਲੇ ਤਕਰੀਬਨ 6 to 8 ਵੀਕਸ ਹੋ ਗਏ ਨੇ ਕਿ ਅਸੀਂ ਕੀ ਕਹਿ ਰਹੇ ਹਾਂ ਪੀਡੀਆਟ੍ਰਿਕ ਸਰਚ ਕਾਫੀ ਜ਼ਿਆਦਾ ਆਈ ਹੈ। ਉਹਦਾ ਮਤਲਬ ਹੈ ਕਿ ਆਲ ਓਵਰ ਕੈਨੇਡਾ ਐਂਡ ਸਪੈਸੀਫਿਕਲੀ ਅਗਰ ਜੀਟੀਏ ਦੀ ਗੱਲ ਕਰੀਏ ਤੇ ਜਿਹੜੇ ਸਾਡੇ ਬੱਚੇ ਬਿਮਾਰ ਹੋ ਰਹੇ ਨੇ, ਸਿਕ ਹੋ ਰਹੇ ਨੇ ਔਰ ਹਸਪੀਟਲ ਚ ਆ ਰਹੇ ਨੇ ਔਰ ਐਡਮਿਟ ਹੋ ਰਹੇ ਨੇ, ਆਲ 3 ਕੰਪੋਨੈਂਟਸ ਕਾਫੀ ਸਿਗਨੀਫੀਕੈਂਟਲੀ ਵਧੇ ਹੋਏ ਨੇ। ਜੋ ਅਸੀਂ ਚੀਜ਼ ਯੂਜੂਅਲੀ ਦਸੰਬਰ, ਜਨਵਰੀ, ਫਰਵਰੀ ਚ ਦੇਖਦੇ ਸੀ, ਉਹ ਹੁਣ ਸਾਨੂੰ ਸਪਟੈਂਬਰ ਐਂਡ ਤੋਂ ਸ਼ੁਰੂ ਹੋ ਕੇ ਅਕਤੂਬਰ, ਨਵੰਬਰ ਔਰ ਦਸੰਬਰ ਤੱਕ ਆ ਰਹੇ। ਸਾਨੂੰ ਬਹੁਤ ਸਾਰੇ ਚੇਂਜਸ ਇੰਟਰਨਲੀ ਹਸਪੀਟਲ ਚ ਕਰਨੇ ਪਏ ਕਿ ਕਿੱਥੇ ਕਿੱਥੇ ਬੈਡਸ ਦੀ ਅਰੇਂਜਮੈਂਟ ਕੀਤੀ ਜਾਵੇ। ਸਮਟਾਈਮ ਸਾਨੂੰ ਪੇਸ਼ੈਂਟਸ ਨੂੰ ਟ੍ਰਾਂਸਫਰ ਵੀ ਕਰਨਾ ਪਿਆ, ਲੇਕਿਨ ਅਗਰ ਅਸੀਂ ਵਿਲੀਅਮ ਮੋਸਲਰ ਦੀ ਗੱਲ ਕਰੀਏ ਪੀਲ ਰੀਜਨ ਦੀ, ਤੇ ਅਸੀਂ ਸਾਰੇ ਬੇਬੀਜ਼ ਔਰ ਚਿਲਡਰਨ ਨੂੰ ਆਪਣੇ ਹਸਪੀਟਲਸ 'ਚ ਹੀ ਰੱਖ ਰਹੇ ਹਾਂ ਬਾਈ ਇੰਕਰੀਜ਼ਿੰਗ ਦ ਬੈਡ ਕੈਪੈਸਿਟੀ। ਮਸਟ ਸੇ ਕਿ ਕਾਫੀ ਜ਼ਿਆਦਾ ਰਿਕਰੂਟਮੈਂਟ ਵੀ ਹੋ ਰਹੀ ਹੈ ਔਰ ਹੋਈ ਹੈ। ਉਹਦੇ ਨਾਲ ਕੀ ਹੁੰਦਾ ਹੈ ਕਿ ਨਵੇਂ ਨਰਸਿਸ ਔਰ ਨਵੇਂ ਡਾਕਟਰਸ, ਪਰ ਪ੍ਰੀਡੋਮੀਨੈਂਟਲੀ ਅਗਰ ਨਰਸਿਸ ਦੀ ਗੱਲ ਕਰੀਏ, ਕਾਫੀ ਨਵੀਆਂ ਨਰਸਿਸ ਆਈਆਂ ਨੇ। ਉਹਨਾਂ ਨੂੰ ਥੋੜਾ ਟਾਈਮ ਲੱਗੇਗਾ ਸਿਸਟਮ ਨੂੰ ਲਰਨ ਕਰਨ ਲਈ, ਆਲਦੋ ਦੇ ਆਰ ਕੁਆਲੀਫਾਈਡ, ਪੂਰੇ ਲਾਇਸੈਂਸ ਨੇ, ਲੇਕਿਨ ਪ੍ਰੈਕਟੀਕਲ ਐਕਸਪੀਰੀਅੰਸ ਜਿਹੜਾ ਉਹ ਟਾਈਮ ਨਾਲ ਆਉਂਦਾ ਹੈ। ਉਹਦੇ ਲਈ ਸਾਨੂੰ ਕਾਫੀ ਸ਼ਫਲ ਵੀ ਕਰਨਾ ਪਿਆ ਹਸਪੀਟਲਸ 'ਚ ਕਿ ਇੱਕ ਨਰਸ ਜਿਹੜੀ ਸੀਨੀਅਰ ਹੈ ਉਹਨੂੰ ਸੁਪਰਵਾਈਜ਼ਰ ਬਣਾ ਦਿੱਤਾ ਜਾਵੇ ਔਰ ਉਹਦੇ ਅੰਡਰ 4 ਨਰਸਿਸ ਕੰਮ ਕਰ ਰਹੀਆਂ ਨੇ, ਉਹਦੇ ਅੰਡਰ ਕੰਮ ਕਰਨਗੀਆਂ। ਸੋ ਹਸਪੀਟਲਸ ਐਂਡ organizations are working very hard क्योंकि इसी ते meetings देखने हैं, जाने हैं और काफी ज्यादा advices मिलती ने कि इस तरह काम किया जावे। ਅਸੀਂ written guidelines protocols ਨੂੰ ਹੋਰ ਹਾਈਲਾਈਟ ਕਰਤਾ ਕਿ ਕੋਈ ਚੀਜ਼ ਮਿਸ ਨਾ ਹੋਵੇ ਨਵੀਆਂ ਨਰਸਾਂ ਕੋਲੋਂ। overall I think things are improving, but ਅਗਰ ਹੋਰ recruitment ਹੋ ਸਕੇ, ਹੋਰ incentivized positions ਨੂੰ ਦਿੱਤਾ ਜਾਵੇ, ਐਡਵਰਟਾਈਜ਼ ਕੀਤਾ ਜਾਵੇ, I think that will help more। ਕਿਉਂਕਿ ਅਗਰ ਕਿਸੇ ਨੂੰ ਕਫ, ਕੋਲਡ, ਕੰਜੈਸ਼ਨ ਹੈ, ਫੀਵਰ ਹੈ, ਰਨੀ ਨੋਜ਼ ਹੈ, ਉਹ ਬੱਚੇ ਨੂੰ ER ਆਉਣ ਦੀ ਲੋੜ ਨਹੀਂ ਹੈ। ਮੈਂ ਸਪੈਸੀਫਿਕਲੀ ਬੱਚੇ ਦੀ ਗੱਲ ਕਰ ਰਿਹਾ ਬੀਇੰਗ ਅ ਪੀਡੀਆਟ੍ਰੀਸ਼ੀਅਨ। ਉਹ ਫੈਮਿਲੀ ਡਾਕਟਰਸ ਜਾਂ ਕਮਿਊਨਿਟੀ ਬੇਸਡ ਜਿਹੜੇ ਹੈਲਥ ਕੇਅਰ ਪ੍ਰੋਵਾਈਡਰ ਨੇ ਉਹ ਮੈਨੇਜ ਕਰ ਸਕਦੇ ਨੇ। ਹੁਣ ਅਗਰ ਪੇਸ਼ੈਂਟਸ ਕੋਲ ਫੈਮਿਲੀ ਡਾਕਟਰ ਹੀ ਹੈ ਨਹੀਂ ਤਾਂ ਵਿਚਾਰੇ ਕਿੱਥੇ ਜਾਣਗੇ? ਸੋ ਦੇ ਕਲੌਗ ਦਾ ਸਿਸਟਮ। ਉਹ ER 'ਚ ਆਉਣਗੇ, ਦੇਖਣਾ ਸਭ ਨੂੰ ਪੈਂਦਾ ਹੈ, ਭਾਵੇਂ ਤੁਹਾਨੂੰ ਖਾਂਸੀ ਜ਼ੁਕਾਮ ਹੈ, ਭਾਵੇਂ ਤੁਸੀਂ ਬਹੁਤ ਸਿੱਕ ਹੋ, ਬਟ ਉਹ ਫਿਰ ਟਾਈਮ ਲੱਗਦਾ ਹੈ ਕਿਉਂਕਿ ਉਹ ਇੱਕ ER ਜਿਹੜਾ ਵਾ ਉਹ ਟ੍ਰਿਆਜ ਬੇਸਡ ਸਿਸਟਮ ਤੇ ਕੰਮ ਕਰਦਾ। ਸੋ ਉਹਦੇ ਕਾਰਨ 7 ਆਵਰਸ 8 ਆਵਰਸ ਦੀ ਕੰਪਲੇਨ ਅਸੀਂ ਐਵਰੀਡੇ ਸੁਣਦੇ ਹਾਂ ਕਿ ਸਾਨੂੰ ਵੇਟ ਕਰਨੀ ਪੈ ਰਹੀ ਹੈ ER 'ਚ। ਐਂਡ ਦੈਟ ਇਜ਼ ਅ ਪ੍ਰੋਬਲਮ ਕਿ ਸਾਨੂੰ ਪ੍ਰਾਇਮਰੀ ਕੇਅਰ ਬੇਸਡ ਮਾਡਲ ਜਿਹੜਾ ਕਮਿਊਨਿਟੀ 'ਚ ਹੈ ਉਹਨੂੰ ਬਹੁਤ ਸਟਰੋਂਗ ਕਰਨ ਦੀ ਲੋੜ ਹੈ ਔਰ ਉਹ ਇੱਕ ਹਾਇਰ ਲੈਵਲ ਦੀ ਡਿਸਕਸ਼ਨ ਹੈ ਕਿ ਉਹਨੂੰ ਕਿਸ ਤਰ੍ਹਾਂ ਸਟਰੋਂਗ ਕੀਤਾ ਜਾਏ। ਹੋਪਫੁਲੀ ਅਸੀਂ ਸੋਚ ਰਹੇ ਹਾਂ ਕਿ ਨੈਕਸਟ ਈਅਰ, ਕਿਉਂਕਿ ਇਹ ਬੱਚੇ ਜਿਹੜੇ ਬਿਮਾਰ ਹੋਏ ਨੇ ਉਹਨਾਂ 'ਚ ਐਂਟੀਬਾਡੀ ਇਮਿਊਨਿਟੀ ਬਣ ਗਈ ਹੈ, ਖਾਸ ਕਰ ਫਲੂ ਵਾਸਤੇ ਔਰ RSV ਜਿਹੜਾ ਅਸੀਂ ਬੜੀ ਕਾਮਨਲੀ ਨਾਮ ਸੁਣ ਰਹੇ ਹਾਂ ਵਾਇਰਸ ਦਾ। the next year will be a better year। ਲੇਕਿਨ ਵਾਇਰਸਿਸ ਨੂੰ ਕੋਈ ਪ੍ਰਿਡਿਕਟ ਨਹੀਂ ਕਰ ਸਕਦਾ, ਉਹ ਬੜੀ ਜਲਦੀ ਮਿਊਟੇਟ ਹੋ ਜਾਂਦੇ ਨੇ, ਆਪਣਾ ਰੰਗ ਬਦਲ ਦਿੰਦੇ ਨੇ।
ਕੈਨੇਡਾ ਦੇ ਵਿੱਚ ਭਾਰਤੀ ਹਾਈ ਕਮਿਸ਼ਨਰ ਸੰਜੇ ਕੁਮਾਰ ਵਰਮਾ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿਸ ਦੌਰਾਨ ਕੈਨੇਡੀਅਨ ਪਾਸਪੋਰਟ ਹੋਲਡਰਸ ਦੇ ਲਈ ਈ-ਵੀਜ਼ਾ ਦੀ ਬਹਾਲੀ, ਕੌਂਸਲਰਾਂ ਅਤੇ ਸੇਵਾਵਾਂ ਅਤੇ ਭਾਰਤ ਦੇ ਕੈਨੇਡਾ ਨਿਵੇਸ਼ ਅਤੇ ਵਪਾਰ ਸਮੇਤ ਕਈ ਮੁੱਦਿਆਂ ਉੱਤੇ ਗੱਲਬਾਤ ਕੀਤੀ ਗਈ। ਸੰਜੇ ਕੁਮਾਰ ਵਰਮਾ ਨੇ ਭਾਰਤੀ ਮੂਲ ਦੇ ਲੋਕਾਂ ਦੇ ਲਈ ਆਪਣੇ ਦੇਸ਼ ਜਾਣ ਵਾਸਤੇ ਦੁਬਾਰਾ ਸ਼ੁਰੂ ਹੋਈ ਇਸ ਸਹੂਲਤ ਉੱਤੇ ਖੁਸ਼ੀ ਦਾ ਇਜ਼ਹਾਰ ਕੀਤਾ। उन्होंने कहा कि महामारी के कारण यह सब कुछ बंद कर दिया गया सी, जिस कारण भारतीय मूल के लोगों को भारत का विजिटर वीज़ा, टूरिज्म, मैडिकल या फिर कॉन्फ्रेंस वीज़ा लैण दे लई लोगों को बहुत परेशानी आ रही सी। इन्हां सेवावां नूं मुड़ शुरू किए जाण नाल इन्हां श्रेणियां दे विच वीज़ा लैण वालियां दा काम सुखाला हो जाएगा। E-tourist visa is from 30 days to up to 5 years, and it is the date number of days start when you arrive in India. The e-business visa is for 1 year, and it gives you multiple entries. For e-conference visa, 30 days, and it gives you single entry. And all these are from the date of arrival in India. Medical visa, 60 days from the date of first arrival in India, and generally they are triple entry visas. But this is the only category in e-visa which is allowed extension in India. All other categories are not allowed extension in India. So they are given for a certain period, and that period will have to be respected. Every day we will be releasing additional slots. So if applicants can check, it will be possible to get a slot closer to the date when they are checking in. The OCI applications also went up quite significantly because of the e-visa suspension. Those who need to visit India and have applied for OCI, they can still go to India on their passports. If the passports have been submitted, they can get their passports back on an application. And they can still visit India on the basis of e-visa, or if they already have an entry visa which is valid, they can do so. So OCI card should not inhibit them from visiting India. OCI card follows a very different processing as against a normal visa, and therefore it is time taken. It is very difficult to give a guarantee on the timeline which it faces. Many of you or your readers or your viewers would have received 10-year paper visa. Why I'm calling it paper visa? Because it's different from the e-visa. And that got suspended during the COVID period. That still remains under suspension. It has not been cancelled. So till the time they remain under suspension, we don't talk about the refund at all. When they are cancelled, again, that cancellation, suspension, revocation, all these are sovereign decisions of the government of India. Will take that call at that point of time. On its possibility of its restoration, we have already seen that the e-visa has been restored. Discussions are on all possibilities. So I'll neither be able to confirm to you nor deny about the possibility of its restoration in future. ਪੀਲ ਪੁਲਿਸ ਨੇ ਮਿਸਿਗਾਗਾ ਦੇ ਇੱਕ ਪਾਰਕ ਦੇ ਵਿੱਚ ਗੋਲੀਬਾਰੀ ਦੇ ਵਿੱਚ ਮਾਰੇ ਗਏ ਇੱਕ ਵਿਅਕਤੀ ਦੀ ਪਛਾਣ ਕੀਤੀ ਹੈ ਤੇ ਇੱਕ ਸ਼ੱਕੀ ਨੂੰ ਫਰਸਟ ਡਿਗਰੀ ਕਤਲ ਦਾ ਦੋਸ਼ ਲਗਾਇਆ। ਪੁਲਿਸ ਨੇ ਕਿਹਾ ਬੰਦੂਕ ਦੀ ਗੋਲੀ ਲੱਗਣ ਤੋਂ ਪੀੜਤ ਵਿਅਕਤੀ ਲੱਭਿਆ ਗਿਆ ਸੀ, ਜਿਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਨੂੰ ਮ੍ਰਿਤਕ ਐਲਾਨਿਆ ਗਿਆ ਸੀ। ਪੁਲਿਸ ਨੇ ਜਾਰੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਉਸ ਦੀ ਪਹਿਚਾਣ 42 ਸਾਲਾ ਹਮਦ ਸ਼ੇਖ ਵਜੋਂ ਕੀਤੀ ਹੈ ਤੇ ਪੁਲਿਸ ਨੇ ਕਿਹਾ ਹੈ ਕਿ ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਪੀੜਤ ਅਤੇ ਦੋਸ਼ੀ ਇੱਕ ਦੂਜੇ ਨੂੰ ਜਾਣਦੇ ਸੀ ਅਤੇ ਉਹਨਾਂ ਦੋਹਾਂ ਦੀ ਪਹਿਲਾਂ ਆਪਸ ਦੇ ਵਿੱਚ ਲੜਾਈ ਹੋਈ ਸੀ। ਪੁਲਿਸ ਦੇ ਵੱਲੋਂ ਮਾਮਲੇ ਦੀ ਵਾਧੂ ਜਾਂਚ ਕੀਤੀ ਜਾ ਰਹੀ ਹੈ। Notified and since taking carriage of this investigation. So we will be in this area for an unknown amount of time conducting our investigation, so we just appreciate the public's patience. So just based on this park here, you can see it's actually all cordoned off, but explain around us, is there a creek back there, is there a path back there? Because it seems there's activity behind you. It is quite a large green space. I don't know exactly the layout of it at this point, but we will be definitely canvassing the area to get any evidence and collect any information that we can to find out exactly what happened. Was there a pursuit of some sort? Do we know if they were entering or exiting?
There was no indication that there was a pursuit with police, no. As far as any details on the victim, if it's a male, female, or age? It is an adult male victim. I don't have the exact age at this point, and it's an adult male suspect that is in custody. Did you see if it was actually a gunshot wound? They have been shot. I don't know how many times, if it was just once or multiple. And like I said too, it seems like behind these actually is more of a scene with lots of activity. Is there a creek back there, or will you just explain possibly where the actual victim is located? I haven't been given that information, so I actually don't know if there's a bed of water back there, but I know that our officers are canvassing the area for any evidence. So no issue with public safety at this point? we don't believe there to be any outstanding suspects, so no, we don't believe there to be any public safety issues. ਅਫਗਾਨਿਸਤਾਨ ਦੇ ਸਿਆਸੀ ਹਾਲਾਤ ਦੇ ਕਾਰਨ ਉੱਥੇ ਵਸਦੇ ਸਿੱਖ ਅਤੇ ਹਿੰਦੂ ਲੋਕਾਂ ਨੂੰ ਕਾਫੀ ਔਖੇ ਸਮੇਂ ਦੇ ਵਿੱਚੋਂ ਲੰਘਣਾ ਪੈਂਦਾ ਰਿਹਾ ਤੇ ਅਜਿਹੇ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਦੇ ਲਈ ਅਲਬਰਟਾ ਆਧਾਰਿਤ ਮਨਮੀਤ ਭੁੱਲਰ ਫਾਊਂਡੇਸ਼ਨ ਦੇ ਵੱਲੋਂ ਕਾਫੀ ਉਪਰਾਲੇ ਕੀਤੇ ਜਾਂਦੇ ਰਹੇ ਨੇ। ਕੈਲਗਰੀ ਤੋਂ ਐਮਐਲਏ ਮਨਮੀਤ ਭੁੱਲਰ ਨੇ ਇਹ ਕਾਰਜ 2015 ਦੇ ਵਿੱਚ ਸ਼ੁਰੂ ਕੀਤਾ ਸੀ, ਪਰ ਉਹਨਾਂ ਦੀ ਬੇਵਕਤੀ ਹੋਈ ਮੌਤ ਤੋਂ ਬਾਅਦ ਹੁਣੇ ਬੀੜਾ ਮਨਮੀਤ ਭੁੱਲਰ ਫਾਊਂਡੇਸ਼ਨ ਨੇ ਚੁੱਕਿਆ ਹੋਇਆ, ਜੋ ਇਸ ਸਾਲ ਕਾਫੀ ਹਿੰਦੂ ਸਿੱਖ ਅਫਗਾਨ ਰਿਫਿਊਜੀ ਪਰਿਵਾਰਾਂ ਨੂੰ ਕੈਨੇਡਾ ਵਿੱਚ ਲਿਆ ਚੁੱਕੇ ਨੇ। अफगानिस्तान तो मेरा जन्म हो गया उतो अपने डैडी को पूछा सी कहने साढ़ा पीढ़ी तो इतने रही है। हाँ जी, तो उथे ऐसा कोई नफरत मुसलमान जड़ा है पहले जड़ा डॉक्टर नजीब दा सरकार चल रही सी वो ठीक सी, उस तो बाद असन को नफरत करना शुरू हो गया, जड़ा आम पब्लिक है ये नफरत करना शुरू हो गया। औरतों के लिए कितना मुश्किल था अफगान? ज़्यादा मुश्किल थी। गुरुद्वारे जाना से बोगरा पा के फिर भी मुसलमान कहता तुसी काफिर हो, मुसलमान अंगुली उठेंदा हम लोग ऊपर पत्थर मारदा थूक सटेंदा, बच्चे इस खातर भी पढ़ाई रह गई। अगर मनमीत वीर जी ना होंदे ते असी हुणे उत्थे तुहानू पता है कि या तो उत्थे मरे होंगे या कुछ और। जे मेरे बेटी नू देखो मेरे कार दे आगे जेड़े चोट लगे उन्हें भी निशान हैगा, निशान है ते सिर ते बड़ा चोट आया सन। ये मनमीत वीर जी ना होंदे ना असी बहुत खुश है, साड़ी जिंदगी बच गई, साड़ी लाइफ बन गई जी। इतना ज़्यादा डैडी भी हो ना कर सकते अपना पुत्र वास्ते, इतना ज़्यादा मनमीत सिंह की कूलर की है। तालिबान हमें बहुत परेशान करते थे, वहाँ पर सिक्योरिटी बिल्कुल ठीक नहीं था, तो भुल्लर साहब का हमें बहुत धन्यवाद करते हैं, हमारा लाइफ बचाया हुआ है, भी बच्चों का फ्यूचर बचाया हुआ है। मैं सोचा नहीं सी कि ਅਸੀਂ ਫਿਨਿਸ਼ ਕਰ ਸਕਦੇ ਹੈਗੇ ਆ, ਉਮੀਦ ਸੀ, ਲੇਕਿਨ ਉਸ ਉਮੀਦ ਦੇ ਨਾਲ ਆਲਵੇਜ਼ ਇੱਕ ਡਰ ਸੀਗਾ ਕਿ ਇਹ ਕੰਮ ਕਿੱਦਾਂ ਹੋ ਸਕਦਾ ਉਹਦੇ ਤੋਂ ਬਗੈਰ। ਬਟ ਮੇਰੇ ਮਨ ਦੇ ਵਿੱਚ ਇਹ ਸੀ ਕਿ ਜੇ ਉਹਨੇ ਕੁਝ ਕਿਹਾ ਹੈਗਾ ਉਹ ਕਹਿੰਦਾ ਸੀਗਾ ਕਿ ਕਰਨਾ ਆ, ਸਾਨੂੰ ਕਰਨਾ ਪੈਣਾ ਆ। ਸੋ ਐਟ ਲੀਸਟ ਮੈਂ ਕਿਤੇ ਇਹ ਨਹੀਂ ਕਹਿ ਸਕਦੀ ਕਿ ਉਹਦਾ ਕੰਮ ਅਧੂਰਾ ਰਹਿ ਗਿਆ। ਤਾਂ ਮੇਰੀ ਜਿਹੜੀ ਜ਼ਿੰਮੇਵਾਰੀ ਉੱਥੇ ਸੀਗੀ, ਸੋ Paji and Uncle Ji was arranging them to come to India, and ਉੱਥੋਂ ਫਿਰ refugee status ਦਵਾਉਣਾ, ਫਿਰ ਉਹਨਾਂ ਦੇ ਉੱਥੇ doctors, because ਇਹਨਾਂ ਦੇ ਕਦੇ doctors ਗਏ ਨਹੀਂ, ladies, ਬੱਚੇ ਉਹਨਾਂ ਦੇ, ਫਿਰ ਉਹਨੇ ਰਹਿਣ ਦਾ, ਬੱਚਿਆਂ ਦੇ ਸਕੂਲ ਦਾ, 10-10 12-12 ਸਾਲ ਦੇ ਨਿਆਣਿਆਂ ਨੇ ਕਦੇ ਸਕੂਲ ਗਏ ਹੀ ਨਹੀਂ, ਸੋ ਉਹ ਸਾਰਾ ਅਰੇਂਜ ਕਰਨਾ। ਸਿੰਘ ਸਭਾ ਦੇ ਮੈਂਬਰਾਂ ਨੇ ਜਿਨ੍ਹਾਂ ਨੇ 35 ਪਰਿਵਾਰਾਂ ਨੇ 7 ਪਰਿਵਾਰ ਸਪਾਂਸਰ ਕੀਤੇ ਸੀਗੇ, ਉਦੋਂ ਕਾਸਟ $25,000 ਪਰ ਫੈਮਿਲੀ ਤੁਹਾਨੂੰ 5 ਪਰਿਵਾਰਾਂ ਵੱਲੋਂ ਦੇਣੀ ਪੈਂਦੀ ਸੀ, ਜਿਹੜਾ ਕਿ ਡਿਪੋਜ਼ਿਟ ਤੁਸੀਂ ਟਰਸਟ ਫੰਡ ਦੇ ਵਿੱਚ ਡਿਪੋਜ਼ਿਟ ਕਰਨਾ, ਉਹਨਾਂ ਦਾ 1 ਸਾਲ ਦਾ ਖਰਚਾ ਤੁਸੀਂ ਕਰਨਾ। ਇਸ ਵੇਲੇ ਉਹ 30,000 ਦੇ ਕਰੀਬ ਹੈ। ਇਹ ਜਿਹੜੇ ਆ ਰਹੇ ਨੇ ਇਹ ਜਾਣੇ ਕਲਗਰੀ ਸੀ, ਪਰ ਇਹਨਾਂ ਦਾ ਕੰਮ ਦਾ ਅਰੇਂਜਮੈਂਟ ਤੇ ਰਹਿਣ ਦਾ ਇੱਥੇ ਅਸੀਂ ਕੀਤਾ, ਸਾਰਾ ਘਰਾਂ ਦਾ ਸਾਰਾ ਕੁਝ ਹੋ ਗਿਆ ਸੈਟਅਪ। ਉਹ ਕੁਝ ਜਿਹੜੇ ਆਪਣੇ ਪਰਿਵਾਰ ਸੀ ਉਹਨਾਂ ਦਾ ਕਿਰਾਇਆ ਅਸੀਂ ਦੇ ਰਹੇ, ਜਿਹੜੇ ਭੁੱਲਰ ਫਾਊਂਡੇਸ਼ਨ ਥਰੂ ਉਹਨਾਂ ਦੇ ਫੰਡ 'ਚ ਪੈਸੇ ਉਹ ਦੇਗਾ, ਤੇ ਜਿੰਨਾ ਚਿਰ ਉਹ ਆਪਣੇ ਕੰਮਾਂ ਕਾਰਾਂ ਤੇ ਲੱਗ ਕੇ ਪ੍ਰੋਪਰ ਸੈਟਲ ਨਹੀਂ ਹੁੰਦੇ, ਉਹ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਤਾਂ ਕਿ ਉਹਨਾਂ ਨੂੰ ਸਕਸੈਸ ਕਰ ਸਕੀਏ। ਸਿੱਖ ਗੁਰਦੁਆਰਾ ਸਾਹਿਬ ਸੈਨ ਹੋਜ਼ੇ 'ਚ ਗੁਰਦੁਆਰਾ ਕਮੇਟੀ ਦੇ ਵੱਲੋਂ ਧੂਮਧਾਮ ਦੇ ਨਾਲ ਨਵਾਂ ਸਾਲ ਮਨਾਇਆ ਗਿਆ ਤੇ ਦੂਰ-ਦੂਰ ਤੋਂ ਸ਼ਰਧਾਲੂਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਾਇਆ ਹੇਠ ਸ਼ਰਧਾਲੂਆਂ ਨੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਤੇ ਇਸ ਦੌਰਾਨ ਗਾਖੜ ਪਰਿਵਾਰ ਦੇ ਵੱਲੋਂ ਸੰਗਤਾਂ ਦੇ ਲਈ ਛੋਲੇ ਭਟੂਰਿਆਂ ਦਾ ਲੰਗਰ ਵੀ ਲਗਾਇਆ ਗਿਆ ਤੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਉਂਦੇ ਹੋਏ ਗੁਰੂ ਸਾਹਿਬਾਨ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ।
ਮੇਰੇ ਨਾਲ ਅੱਜ ਦੀਆਂ ਖਬਰਾਂ ਦੇ ਵਿੱਚ ਫਿਲਹਾਲ ਇੰਨਾ ਹੀ। ਜਲਦੀ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਧੰਨਵਾਦ।